Hallelujah! Hallelujah! सो गए? Okay. सो गए हो? नहीं. English में बात कर रहा हूँ मैं. Okay. So I'm going to be sharing what I've learnt in my recent trip to Zambia. मैं ज़ाम्बिया गया सी पिछले हफ्ते ते मैं ਤੁਹਾਡੇ ਨਾਲ ਇਸ ਗੱਲ ਨੂੰ ਸਾਂਝਾ ਕਰਾਂਗਾ ਕਿ ਮੈਂ ਉੱਥੇ ਰਹਿ ਕੇ ਕੀ ਸਿੱਖਿਆ. And I went with, as I mentioned, a few pastors, and we were ministering at different churches in the capital of Zambia. ਜ਼ਾਂਬੀਆ ਦਾ ਜਿਹੜੀ ਰਾਜਧਾਨੀ ਹੈ ਲੁਸਾਕਾ ਉਹਦੇ ਵਿੱਚ ਅਸੀਂ ਕੁਝ ਜਿਹੜੀ ਕਲੀਸਿਆਵਾਂ ਨੇ ਅਲੱਗ-ਅਲੱਗ ਉੱਥੇ ਜਾ ਕੇ ਮੈਂ ਅਲੱਗ ਜਿਹੜੇ ਖੁਦਾ ਦੇ ਖਾਦਮ ਨੇ ਇੱਥੋਂ ਮੇਰੇ ਨਾਲ ਗਏ ਸੀ ਜਾਂ ਮੈਂ ਉਹਨਾਂ ਦੇ ਨਾਲ ਗਿਆ ਸੀ ਤੇ ਉੱਥੇ ਅਸੀਂ ਜਾ ਕੇ ਉਹਨਾਂ ਨੇ ਪ੍ਰਚਾਰ ਕੀਤਾ ਤੇ ਮੈਂ ਉਹਨਾਂ ਦੇ ਨਾਲ ਸੀ. And in this short message I'm just going to talk about one key thing that I learned from there. ਤੇ ਅੱਜ ਦੇ ਮੈਂ ਇਸ ਸੰਦੇਸ਼ 'ਚ ਪੈਗਾਮ ਦੇ ਵਿੱਚ ਜਿਹੜੀ ਮੈਂ ਖਾਸ ਗੱਲ ਉੱਥੇ ਰਹਿ ਕੇ ਉਹਨਾਂ ਦੇ ਵਿੱਚ ਮੈਂ ਸਿੱਖੀ ਉਹ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ. One observation that I made there was that people, they have a devotion, a commitment to God. ਤੇ ਮੈਂ ਉੱਥੇ ਜਾ ਕੇ ਇਹ ਗੱਲ ਨੂੰ ਮੈਂ ਵੇਖਿਆ ਕਿ ਉੱਥੇ ਉਹਨਾਂ ਮਸੀਹੀ ਲੋਕਾਂ ਦੇ ਵਿੱਚ ਖੁਦਾ ਦੇ ਵਾਸਤੇ ਇੱਕ ਜਿਹੜੀ ਉਤਸ਼ਾਹ ਹੈ, ਇੱਕ ਚਾਹਤ ਹੈ ਉਹ ਪਾਈ ਜਾਂਦੀ ਹੈ. There is an excitement for God. ਕਿ ਪਰਮੇਸ਼ਵਰ ਦੇ ਲਈ ਉਹ ਉਹਨਾਂ ਦੇ ਦਿਲ ਵਿੱਚ ਇੱਕ ਖੁਸ਼ੀ ਹੈ. For example, when I was there were the church that we were at, they had some assistants who worked there. ਜਿਸ ਕਲੀਸਿਆ ਦੇ ਵਿੱਚ ਅਸੀਂ ਇੱਕ ਜਗ੍ਹਾ ਤੇ ਗਏ ਤੇ ਉੱਥੇ ਬਹੁਤ ਸਾਰੇ ਜਿਵੇਂ ਲੇਮੈਨ ਹੁੰਦੇ ਨੇ ਚਰਚ ਦੇ ਉੱਥੇ ਉਹਨਾਂ ਖੁਦਾ ਦੇ ਖਾਦਮਾਂ ਨੂੰ ਅਸਿਸਟ ਕਰਨ ਵਾਸਤੇ ਉਹ ਉੱਥੇ ਇੱਕ ਟੀਮ ਮੌਜੂਦ ਸੀ. And they were there at all the meetings. They were there carrying bags. They were there even when we went in the daytime just to visit them. They were there washing cars. ਤੇ ਉੱਥੇ ਮਤਲਬ ਉਹ ਉਹਨਾਂ ਖੁਦਾ ਦੇ ਖਾਦਮਾਂ ਦੀ ਸੇਵਾ ਕਿ ਉਹਨਾਂ ਦੀ ਜਿਹੜੀਆਂ ਗੱਡੀਆਂ ਨੇ ਉਹ ਵੀ ਉਹ ਧੋਂਦੇ ਨੇ ਟੀਮ ਵਾਲੇ. ਉਹਨਾਂ ਨੇ ਕਿਤੇ ਜਾਣਾ ਹੈ ਉਹਦਾ ਬੈਗ ਜਿਹੜਾ ਉਹਨੇ ਫੜ ਕੇ ਜਾਣਾ ਹੈ, ਉਹਨਾਂ ਦੀ ਕੁਰਸੀਆਂ ਲਾਣੀਆਂ, ਉਹਨਾਂ ਨੂੰ ਚਾਹ ਪਾਣੀ ਪੁੱਛਣਾ ਹੈ. ਇਸ ਤਰ੍ਹਾਂ ਉਹ ਯਿਸੂ ਦੇ ਨਾਂ ਦੀ ਖਾਤਰ ਉਹਨਾਂ ਖੁਦਾ ਦੇ ਖਾਦਮਾਂ ਦੀ ਸੇਵਾ ਕਰਦੇ. Then when one of our team members had to go back to the UK, they came at 11 p.m. The assistants from the church, they came and drove us to the airport. ਤੇ ਜਦੋਂ ਇਹਨਾਂ ਦੀ ਟੀਮ ਵਿੱਚੋਂ ਇੱਕ ਬੰਦੇ ਨੇ ਵਾਪਸ ਆਣਾ ਸੀ, UK ਆਣਾ ਸੀ, ਤੇ ਉਹ ਜਿਹੜੀ ਟੀਮ ਹੈ ਕਲੀਸਿਆ ਦੇ ਵਿੱਚ ਚਰਚ ਵਿੱਚ ਸੇਵਾ ਕਰਨ ਵਾਲੀ ਟੀਮ ਉਹ ਰਾਤ 11 ਵਜੇ ਉਹ ਆਏ ਔਰ ਸਾਨੂੰ ਸਾਰਿਆਂ ਨੂੰ ਆਪਣੀ ਗੱਡੀਆਂ ਦੇ ਵਿੱਚ 에ਅਰਪੋਰਟ ਲੈ ਕੇ ਗਏ ਉਸ ਬੰਦੇ ਨੂੰ ਜਹਾਜ਼ ਤੇ ਚੜਾਉਣ ਲਈ ਛੱਡਣ ਲਈ. And I was just pondering on these things, and I was wondering what's going on here? Why is this church? Why are the Christians here so excited for God? ਤੇ ਮੈਂ ਇਸ ਗੱਲ ਤੇ ਧਿਆਨ ਕਰਦਾ ਸਾਂ, ਮੈਂ ਸੋਚਦਾ ਸਾਂ, ਜਾਣਨ ਦੀ ਕੋਸ਼ਿਸ਼ ਕਰਦਾ ਸਾਂ ਕਿ ਇਹ ਵੀ ਮਸੀਹੀ ਨੇ ਤੇ UK ਦੇ ਵਿੱਚ ਵੀ ਅਸੀਂ ਲੋਕੀ ਮਸੀਹੀ ਹਾਂ, ਪਾਕਿਸਤਾਨ 'ਚ ਵੀ ਹੈ ਆ ਤੇ ਇਹ ਜਿਹੜੇ ਲੋਕ ਨੇ ਕਿਉਂ ਇਹਨਾਂ ਦੇ ਦਿਲ ਵਿੱਚ ਇੰਨਾ ਚਾਅ ਹੈ, ਇੰਨੀ ਖੁਸ਼ੀ ਨਾਲ ਇਹ ਇੱਥੇ ਸੇਵਾ ਕਰਦੇ. And then I understood it. I understood a small part of it. It was our Sunday service. We were at a church and they were doing their announcements. ਤੇ ਇੱਕ ਇਤਵਾਰ ਦੀ ਜਿਹੜੀ ਸਭਾ ਸੀ, ਮੀਟਿੰਗ ਹੋਣੀ ਸੀ ਇਤਵਾਰ ਦੀ, ਵਰਸ਼ਿਪ ਮੀਟਿੰਗ, ਤੇ ਉਹਦੇ ਵਿੱਚ ਮੈਂ ਜੋ ਕੁਝ ਨੋਟਿਸ ਕੀਤਾ ਕਿ ਉੱਥੇ ਜਿਹੜੇ ਐਲਾਨ ਉਹ ਕਰਦੇ ਸਨ ਤੇ ਮੈਂ ਸਭ ਕੁਝ ਨਹੀਂ ਸਮਝ ਸਕਿਆ, ਮੈਂ ਥੋੜਾ ਜਿਹਾ ਉਹਦੇ ਵਿੱਚੋਂ ਸਮਝਿਆ ਕੁਝ. Most of it was in English. Most of the service was in English. ਕਿ ਸਾਰੇ ਉਹਦੇ ਜਿਹੜਾ ਪ੍ਰਚਾਰ ਸੀ, ਗੱਲਬਾਤ ਸੀ, ਸਾਰੀ ਅੰਗਰੇਜ਼ੀ 'ਚ ਕਰਦੇ ਸੀ. That's the main language there. ਉਹ ਹੀ ਉਹਨਾਂ ਦੀ ਖਾਸ ਜਿਹੜੀ ਭਾਸ਼ਾ ਹੈ, ਬੋਲਦੇ ਨੇ ਬੋਲੀ ਜ਼ਬਾਨੀ ਜਿਹੜੀ ਹੈ ਉਹ ਅੰਗਰੇਜ਼ੀ ਹੈ. So I understood what they were saying, and the church timetable is so busy. They have midweek services, they have small groups outside of the church as well. ਤੇ ਜਿਹੜੀ ਕਲੀਸਿਆ ਦੇ ਟਾਈਮ ਟੇਬਲ ਹੈ ਪੂਰੇ ਹਫਤੇ ਦੇ ਜਿਹੜੀ ਸਮੇਂ ਹੈ ਉਹ ਬਹੁਤ ਜ਼ਿਆਦਾ ਬਿਜ਼ੀ ਹੈ. ਬਹੁਤ ਜ਼ਿਆਦਾ ਵਾਰੀ ਉਹ ਇਕੱਠੇ ਹੁੰਦੇ ਨੇ ਚਰਚ ਵਿੱਚ, ਕਲੀਸਿਆ 'ਚ, ਚਰਚ ਤੋਂ ਬਾਹਰ ਬਿਲਡਿੰਗ 'ਚ, ਲੋਕਾਂ ਦੇ ਘਰਾਂ ਵਿੱਚ, ਯਾਨੀ ਬਹੁਤ ਜ਼ਿਆਦਾ ਕਲੀਸਿਆ ਦਾ ਜਿਹੜਾ ਮੇਲ ਜੋਲ ਹੈ ਆਪਸ 'ਚ ਬਹੁਤ ਹੈ. बाजी आपसे हम पढ़ने के लिए आपस इधर आके. And then after the meeting we were sitting with all the pastors were sitting together and we were just talking. ਤੇ ਜਦੋਂ ਮੀਟਿੰਗ ਖਤਮ ਹੋ ਗਈ ਤੇ ਫਿਰ ਸਾਰੇ ਜਿਹੜੇ ਪਾਸਟਰ ਆਏ ਸੀ ਉਹ ਸਾਰੇ ਬੈਠੇ ਸੀ ਔਰ ਗੱਲਬਾਤ ਕਰਦੇ ਸੀ ਔਰ ਮੈਂ ਵੀ ਉਹਨਾਂ ਦੇ ਵਿੱਚ ਬੈਠਾ ਸੀ. And one of the pastors said that you need midweek services to keep the fire going.
ਕਿ ਉਸ ਪਾਸਟਰ ਨੇ ਇੱਕ ਸੀਨੀਅਰ ਪਾਸਟਰ ਸੀ ਉਹਨੇ ਆਖਿਆ ਕਿ ਕਲੀਸਿਆ ਦੇ ਵਿੱਚ ਜਿਹੜਾ ਇਤਵਾਰ ਦੇ ਇਤਵਾਰ ਇਕੱਠੇ ਨਹੀਂ ਹੋਣਾ ਪਰ ਜਿਹੜੇ ਹਫਤੇ ਦੇ ਬਾਕੀ ਦਿਨ ਨੇ ਉਹਨਾਂ ਦੇ ਵਿੱਚ ਵੀ ਕਮ ਸੇ ਕਮ 2 ਵਾਰੀ ਕਲੀਸਿਆ ਨੂੰ ਇਕੱਠਾ ਹੋਣਾ ਤਾਂ ਕਿ ਜਿਹੜੀ ਉਹਨਾਂ ਦੇ ਵਿੱਚ ਖੁਦਾ ਦੀ ਮੁਹੱਬਤ ਪਿਆਰ ਹੈ ਉਹ ਜਾਰੀ ਰਹੇ. And that really stuck to me. That really stuck out to me. ਤੇ ਉਹ ਜਿਹੜੀ ਗੱਲ ਹੈ ਮੈਨੂੰ ਬਹੁਤ ਮੇਰੇ ਦਿਲ ਨੂੰ ਲੱਗੀ. Yes, because we had midweek services here. ਸਾਡੇ ਕੋਲ ਇੱਥੇ ਹਫਤੇ ਦੇ ਵਿੱਚ ਅਸੀਂ 2 ਦਿਨ ਹੋਰ ਕਰਦੇ ਹੁੰਦੇ ਸੀ ਸੇਵਾ. But so I'm just going to talk about, I'm going to first show that from the Bible that it is God's will that we meet as often as possible. ਤੇ ਪਵਿੱਤਰ ਵਚਨ ਚੋਂ ਅਸੀਂ ਵੇਖਾਂਗੇ ਕਿ ਖੁਦਾ ਦੀ ਇਹ ਪਾਕ ਮਰਜ਼ੀ ਹੈ ਕਿ ਖੁਦਾ ਚਾਹੁੰਦਾ ਹੈ ਕਿ ਜਿੰਨਾ ਜ਼ਿਆਦਾ ਹੋ ਸਕੇ ਤੁਸੀਂ ਕਲੀਸਿਆਈ ਤੌਰ ਤੇ ਮਿਲੋ. And then I will show what is the benefit of meeting so often with other believers. ਤੇ ਫਿਰ ਅਸੀਂ ਇਸ ਗੱਲ ਤੇ ਵੀ ਧਿਆਨ ਕਰਾਂਗੇ ਕਿ ਜੇ ਵਚਨ ਸਾਨੂੰ ਦੱਸਦਾ ਹੈ ਕਿ ਸਾਨੂੰ ਬਹੁਤ ਜ਼ਿਆਦਾ ਬਾਰ-ਬਾਰ ਮਿਲਣਾ ਚਾਹੀਦਾ ਹੈ ਕਲੀਸਿਆ ਦੇ ਵਿੱਚ ਤੇ ਉਹਦਾ ਫਾਇਦਾ ਕੀ ਹੈ. And finally I'm going to tackle one of the biggest excuses for not coming to midweek services. ਤੇ ਇਸ ਗੱਲ ਤੇ ਵੀ ਅਸੀਂ ਖਿਆਲ ਕਰਾਂਗੇ ਕਿ ਉਹਦਾ ਕੀ ਹੱਲ ਹੋ ਸਕਦਾ ਹੈ ਕਿ ਜਿਹੜੇ ਮਸੀਹੀ ਲੋਕ ਬਹੁਤ ਬਹਾਨੇ ਕਰਦੇ ਨੇ ਕਿ ਅਸੀਂ ਆ ਨਹੀਂ ਸਕਦੇ ਕਲੀਸਿਆ ਦੇ ਵਿੱਚ. So first, if we take a look at Hebrews chapter 10 verse 25. ਤੇ ਅਸੀਂ ਵੇਖਾਂਗੇ ਪਵਿੱਤਰ ਵਚਨ ਵਿੱਚੋਂ ਇਬਰਾਨੀਆਂ ਦੇ ਨਾਮ ਪੱਤਰੀ ਉਹਦਾ 10ਵਾਂ ਬਾਬ ਉਹਦੀ 25 ਉਹਦੀ 10 ਦੀ 25 ਆਇਤ ਅਸੀਂ ਵੇਖਾਂਗੇ. ਇਬਰਾਨੀਆਂ 10 ਦੀ 25 ਆਇਤ. ਹਾਂਜੀ ਆ ਅਤੇ ਆਪਸ ਵਿੱਚ ਇਕੱਠੇ ਹੋਣ ਨੂੰ ਨਾ ਛੱਡੀਏ ਜਿਵੇਂ ਕਈਆਂ ਦਾ ਦਸਤੂਰ ਹੈ ਸਗੋਂ ਇੱਕ ਦੂਏ ਨੂੰ ਉਪਦੇਸ਼ ਕਰੀਏ ਅਤੇ ਇਹ ਉਨਾ ਹੀ ਵਧਿਕ ਹੋਵੇ ਜਿੰਨਾ ਤੁਸੀਂ ਵੇਖਦੇ ਹੋ ਭਾਈ ਉਹ ਦਿਨ ਨੇੜੇ ਆਉਂਦਾ है. आमीन. इधर रुके और आएंगे. तो क्या लिखने वाला कह रहे हैं कि आप जो मिलना है जो मसीही संग, and what the writer is saying is that we should not abandon the meeting of believers. ਤੇ ਪਵਿੱਤਰ ਵਚਨ ਤੋਂ ਸਾਨੂੰ ਕੀ ਸਾਖੀ ਮਿਲਦੀ ਹੈ ਕਿ ਆਖਿਆ ਜਾਣ ਡਿਆ ਹੈ ਕਿ ਤੁਸੀਂ ਕਲੀਸਿਆਈ ਤੌਰ ਤੇ ਜਿਹੜਾ ਤੁਹਾਡਾ ਮੇਲ ਜੋਲ ਹੈ ਉਸ ਨੂੰ ਤੁਸੀਂ ਛੱਡਣਾ ਨਹੀਂ ਪਰ ਮਿਲਣਾ ਹੈ ਜ਼ਿਆਦਾ ਤੋਂ ਜ਼ਿਆਦਾ. But all he's saying is don't abandon it. I mean, yes. ਪਵਿੱਤਰ ਵਚਨ ਆਖਦਾ ਹੈ ਕਿ ਇਸ ਨੂੰ ਛੱਡਣਾ ਨਹੀਂ ਹੈ. I mean, if somebody were to go once a month to a church, he could say, yeah, I haven't abandoned it. I'm just only going once a month. ਜੇ ਕੋਈ ਬੰਦਾ ਕਹਿੰਦਾ ਹੈ ਕਿ ਮਹੀਨੇ 'ਚ ਇੱਕ ਵਾਰੀ ਉਹ ਚਰਚ ਜਾਂਦਾ ਹੈ ਤੇ ਉਹ ਵੀ ਆਖ ਸਕਦਾ ਕਿ ਮੈਂ ਬਈ ਕਲੀਸਿਆ ਦੇ ਨਾਲ ਇਕੱਠੇ ਹੋਣਾ ਮੈਂ ਛੱਡਣਾ ਨਹੀਂ, ਮੈਂ ਹਫਤੇ 'ਚ ਮਹੀਨੇ 'ਚ ਇੱਕ ਵਾਰੀ ਮੈਂ ਜਾਣਾ. So let's take a look at Acts chapter 2. ਤੇ ਅਸੀਂ ਵੇਖਨੇ ਆ ਰਸੂਲਾਂ ਦੇ ਕਰਤੱਵ ਉਹਦਾ ਦੂਜਾ ਅਧਿਆਇ And verse 44 to 46. ਕਿ ਉਹਦੀ 44 ਤੋਂ ਲੈ ਕੇ 46 ਆਇਤ ਤੱਕ ਅਸੀਂ ਵੇਖਾਂਗੇ. ਰਸੂਲਾਂ ਦੇ ਕਰਤੱਵ ਦੂਸਰਾ ਅਧਿਆਇ ਤੇ 44 45 ਤੇ 46 ਆਇਤ. I'll just give a bit of context. This is referring to the early church. ਇਹ ਜਿਹੜਾ ਬਿਲਕੁਲ ਸ਼ੁਰੂਆਤ ਸੀ ਕਲੀਸਿਆ ਦੀ ਉੱਥੋਂ ਅਸੀਂ ਵੇਖਣ ਡਏ ਆ. ਔਰ ਜਿਨ੍ਹਾਂ ਨੇ ਨਿਸ਼ਚਾ ਕੀਤੀ ਸੀ ਉਹ ਸਭ ਇਕੱਠੇ ਸਨ ਅਤੇ ਸਾਰੀਆਂ ਵਸਤਾਂ ਵਿੱਚ ਭਾਈਵਾਲ ਸਨ ਅਤੇ ਆਪਣੀ ਮਿਲਕ ਅਰ ਮਾਲ ਵੇਚ ਕੇ ਜਿਹੀ ਕਿਸੇ ਨੂੰ ਲੋੜ ਹੁੰਦੀ ਸੀ ਸਭਨਾਂ ਨੂੰ ਵੰਡ ਦਿੰਦੇ ਸਨ ਔਰ ਦਿਨੋਂ ਦਿਨ ਇੱਕ ਮਨ ਹੋ ਕੇ ਹੈਕਲ ਵਿੱਚ ਲਗਾਤਾਰ ਰਹਿੰਦੇ ਅਤੇ ਘਰੀ ਰੋਟੀ ਤੋੜਦੇ ਉਹ ਖੁਸ਼ੀ ਅਤੇ ਸਿੱਧੇ ਮਨ ਨਾਲ ਭੋਜਨ ਛਕਦੇ ਸਨ. ਆਮੀਨ. Could you read the start of verse 46 again? 46 ਆਇਤ ਫਿਰ ਦੁਬਾਰਾ ਪੜ੍ਹੋ. ਔਰ ਦਿਨੋਂ ਦਿਨ ਇੱਕ ਮਨ ਹੋ ਕੇ ਹੈਕਲ ਵਿੱਚ ਲਗਾਤਾਰ ਰਹਿੰਦੇ ਅਤੇ ਘਰੀ ਰੋਟੀ ਤੋੜਦੇ ਉਹ ਖੁਸ਼ੀ ਅਤੇ ਸਿੱਧੇ ਮਨ ਨਾਲ ਭੋਜਨ ਛਕਦੇ ਸਨ. ਆਮੀਨ. Hallelujah. They met every day. ਹਰ ਰੋਜ਼ ਮਿਲਦੇ ਸੀ. The church, they met every day. ਕਲੀਸਿਆ ਹਰ ਰੋਜ਼ ਉਹ ਇਕੱਠੇ ਹੁੰਦੇ ਸੀ. And it wasn't a meeting, it wasn't an informal meeting that, something like they ate at each other's house. It was they met at the temple courts. That means they met to worship God. ਜਿਹੜਾ ਹੈਕਲ ਹੈ ਉਹਦੇ ਜਿਹੜੇ ਦਲਾਨ ਨੇ ਬਾਹਰ ਸਹਿਨ ਉਹਦੇ ਹੁੰਦੇ ਸੀ ਉੱਥੇ ਉਹ ਇਕੱਠੇ ਹੁੰਦੇ ਸੀ ਸਾਰੇ. Now let's take a look at 2 benefits of meeting together. I'm not saying every day, but meeting more than once a week. Let's look at some benefits. ਤੇ ਕੀ ਫਾਇਦੇ ਹੋਣਗੇ? ਅਸੀਂ ਇਹ ਤਾਂ ਨਹੀਂ ਕਹਿ ਸਕਦੇ ਕਿ ਅਸੀਂ ਹਰ ਰੋਜ਼ ਹੀ ਇਕੱਠੇ ਹੋਈਏ, ਸ਼ਾਇਦ ਨਾ ਹੋ ਸਕੀਏ, ਪਰ ਜੇ ਘੱਟ ਤੋਂ ਘੱਟ ਹਫ਼ਤੇ 'ਚ 2 ਵਾਰੀ ਵੀ ਅਸੀਂ ਇਕੱਠੇ ਹੋਈਏ
ਤੇ ਉਹਦੇ ਕੀ ਫਾਇਦੇ ਹੋਣ। First, let's take a look at Hebrews 5:11 to 14. ਅਸੀਂ ਫਿਰ ਵਾਪਸ ਜਾਵਾਂਗੇ ਇਬਰਾਨੀਓ ਦੇ ਨਾਮ ਪੱਤਰੀ 'ਚ 5ਵਾਂ ਅਧਿਆਇ ਉਹਦਾ ਤੇ ਉਹਦੀ ਅਸੀਂ 11 ਤੋਂ ਲੈ ਕੇ ਤੇ 14ਵੀਂ ਆਇਤ ਤੱਕ ਪੜਾਂਗੇ। ਆਮੀਨ। ਉਹਦੇ ਵਿਖੇ ਅਸਾਂ ਬਹੁਤ ਕੁਝ ਆਖਣਾ ਹੈ। Bhatti, could you pause just there? I'll just give a bit of context. The writer of Hebrew is explaining a very complicated and deep theological truth. ਤੇ ਇੱਥੇ ਜਿਹੜਾ ਇਬਰਾਨੀਓ ਦੀ ਪੱਤਰੀ ਦਾ ਲਿਖਣ ਵਾਲਾ ਹੈ ਉਹ ਬਹੁਤ ਜਿਹੜੀ ਡੂੰਘੀ ਗੱਲ ਹੈ ਪੁਰਾਣੇ ਨੇਮ ਤੇ ਨਵੇਂ ਨੇਮ ਦੇ ਬਾਰੇ ਉਹ ਸਮਝਾ ਰਿਹਾ ਹੈ। Continue. ਉਹਦੇ ਵਿਖੇ ਅਸਾਂ ਬਹੁਤ ਕੁਝ ਆਖਣਾ ਹੈ ਜਿਹਦਾ ਅਰਥ ਕਰਨਾ ਔਖਾ ਹੈ। ਇਸ ਲਈ ਜੋ ਤੁਸੀਂ ਕਿੰਨਾ ਤੋਂ ਬੋਲੇ ਹੋ ਗਏ ਹੋ ਕਿਉਂ ਜੇ ਚਿਰ ਹੋਣ ਕਰਕੇ ਤੁਹਾਨੂੰ ਉਪਦੇਸ਼ ਹੋਣਾ ਚਾਹੀਦਾ ਸੀ, ਪਰ ਤੁਹਾਨੂੰ ਲੋੜ ਹੈ ਭਾਈ ਕੋਈ ਤੁਹਾਨੂੰ ਪਰਮੇਸ਼ਵਰ ਦੀ ਬਾਣੀ ਦੇ ਮੂਲ ਮੰਤਰਾਂ ਦਾ ਮੁੱਢ ਫੇਰ ਸਿਖਾਵੇ ਅਤੇ ਤੁਸੀਂ ਅਜਿਹੇ ਬਣ ਗਏ ਹੋ ਜੋ ਤੁਹਾਨੂੰ ਅੰਨ ਦੀ ਨਹੀਂ ਸਗੋਂ ਦੁੱਧ ਦੀ ਲੋੜ ਪਈ ਹੋਈ ਹੈ। ਹਰੇਕ ਜਿਹੜਾ ਦੁੱਧ ਹੀ ਵਰਤਦਾ ਹੈ ਉਹ ਧਰਮ ਦੇ ਵਚਨ ਤੋਂ ਅਣਜਾਣ ਹੈ, ਇਸ ਲਈ ਕਿ ਨਿਆਣਾ ਹੈ, ਪਰ ਅੰਨ ਸਿਆਣਿਆਂ ਲਈ ਹੈ ਜਿਨ੍ਹਾਂ ਦੀਆਂ ਗਿਆਨ ਇੰਦਰੀਆਂ ਭਲੇ ਬੁਰੇ ਦੀ ਜਾਂਚ ਕਰਨ ਨੂੰ ਅਭਿਆਸ ਨਾਲ ਸਾਧੀਆਂ ਹੋਈਆਂ ਸਨ। ਆਮੀਨ आमीन। हालेलुया। तो पहला फायदा है कि जब हम और मिलेंगे, and the benefit is that when we meet more often, we'll hear the word of God more, we'll spend time in godly company, our knowledge will increase. ਤੇ ਬਾਰ-ਬਾਰ ਜ਼ਿਆਦਾ ਮੁਲਾਕਾਤ ਹੋਣ ਦਾ, ਇਕੱਠੇ ਮਿਲਣ ਦਾ ਕੀ ਫਾਇਦਾ ਹੋਏਗਾ ਕਿ ਜਿੰਨਾ ਅਸੀਂ ਜ਼ਿਆਦਾ ਮਿਲਾਂਗੇ ਅਸੀਂ ਕਲੀਸਿਆਈ ਤੌਰ ਤੇ ਮਿਲਣਾ ਹੈ, ਪਵਿੱਤਰ ਵਚਨ ਤੋਂ ਅਸੀਂ ਪੜਾਂਗੇ, ਸਿੱਖਾਂਗੇ, ਸਮਝਾਂਗੇ ਤੇ ਸਾਡਾ ਜਿਹੜਾ ਗਿਆਨ ਹੈ ਉਹ ਵਧੇਗਾ। I also want you to notice it's the same book it's the same letter in which we read 5 chapters ahead where he said don't abandon the assembly of the brothers as some of you are in the habit of doing. ਤੇ ਇਸੇ ਕਿਤਾਬ ਦੇ ਵਿੱਚ ਅਸੀਂ ਇਹਦੇ 10ਵੇਂ ਅਧਿਆਇ ਚੋਂ ਪੜ੍ਹਿਆ ਸੀ ਜਿੱਥੇ ਆਖਿਆ ਗਿਆ ਹੈ ਕਿ ਤੁਸੀਂ ਮਿਲਣ ਤੋਂ ਬਾਜ਼ ਨਾ ਆਓ, ਯਾਨੀ ਕਲੀਸਿਆਈ ਤੌਰ ਤੇ ਯਿਸੂ ਮਸੀਹ ਦੇ ਨਾਮ ਸੇ ਜਿਹੜਾ ਸਾਡਾ ਮਿਲਣਾ ਹੈ ਇੱਕ ਦੂਜੇ ਨਾਲ ਉਹਦੀ ਬੰਦਗੀ ਕਰਨ ਲਈ, ਉਹਦਾ ਵਚਨ ਸਿੱਖਣ ਪੜ੍ਹਨ ਲਈ, ਉਸ ਤੋਂ ਅਸੀਂ ਬਾਜ਼ ਨਹੀਂ ਆਵਾਂ। And so we can see a link. He's saying to them, don't abandon the assembly of the brothers, and he's also saying that by now you should have been teachers, but now you still need the basic truths of the word. ਤੇ ਕਿਉਂ ਜੋ ਉਹ ਨਹੀਂ ਸੀ ਮਿਲਦੇ ਇਸ ਤਰ੍ਹਾਂ ਬਾਰ-ਬਾਰ ਜ਼ਿਆਦਾ ਨਹੀਂ ਸੀ ਖੁਦਾ ਦੇ ਕਲਾਮ ਤੇ ਤਵੱਜੋ ਦਿੰਦੇ ਤੇ ਉਹਨਾਂ ਨੂੰ ਦੱਸਿਆ ਜਾ ਰਿਹਾ ਹੈ ਕਿ ਜਿੰਨਾ ਤੁਹਾਨੂੰ ਟਾਈਮ ਹੋ ਗਿਆ ਮਸੀਹੀ ਬਣੇ ਹੋਏ ਹੁਣ ਤੱਕ ਤੇ ਤੁਹਾਨੂੰ ਇਸ ਪਵਿੱਤਰ ਵਚਨ ਦੇ ਬਾਰੇ ਉਸਤਾਦ ਹੋਣਾ ਚਾਹੀਦਾ ਸੀ, ਪਰ ਕਿਉਂਕਿ ਤੁਸੀਂ ਮਿਲਦੇ ਨਹੀਂ ਬਾਰ-ਬਾਰ, ਤੁਸੀਂ ਕਲਾਮ ਨੂੰ ਪੜ੍ਹਦੇ ਨਹੀਂ, ਸਿੱਖਦੇ ਨਹੀਂ, ਸਿੱਖਿਆ ਨਹੀਂ ਪਾਉਂਦੇ ਤੇ ਇਸ ਗੱਲ ਦੀ ਲੋੜ ਹੈ ਕਿ ਤੁਹਾਨੂੰ ਫਿਰ ਤੋਂ ਜਿਹੜਾ ਅਲਫ ਬੇ ਹੈ, ਏੜਾ ਊੜਾ ਜਿਹੜਾ ਹੈ ਇਸ ਪਵਿੱਤਰ ਵਚਨ ਦਾ ਉਹ ਸਿਖਾਉਣਾ ਪਏਗਾ। We're going to quickly look at Colossians chapter 3 verse 16. ਅਸੀਂ ਦੇਖਦੇ ਹਾਂ ਕੁਲਸੀਓਂ ਦੇ ਨਾਮ ਪੱਤਰੀ ਪੌਲੁਸ ਰਸੂਲ ਦੀ It's after Philippians 3:16. ਤੀਸਰਾ ਅਧਿਆਇ ਤੋਂ 16ਵੀਂ ਆਇਤ। फिलिपियों के बाद कुलसियों तेरे बाद 16वीं आयत 3:16. ਮਸੀਹ ਦਾ ਬਚਨ ਪੂਰੀ ਬੁੱਧ ਨਾਲ ਤੁਹਾਡੇ ਵਿੱਚ ਬਹੁਤਾ ਕਰਕੇ ਵਸੇ ਅਤੇ ਤੁਸੀਂ ਜ਼ਬੂਰਾਂ ਅਤੇ ਭਜਨਾਂ ਅਤੇ ਆਤਮਿਕ ਗੀਤਾਂ ਦੁਆਰਾ ਇੱਕ ਦੂਏ ਨੂੰ ਉਪਦੇਸ਼ ਦਿਆ ਕਰੋ ਅਤੇ ਚਿਤਾਰਿਆ ਕਰੋ ਅਤੇ ਕਿਰਪਾ ਨਾਲ ਪਰਮੇਸ਼ਰ ਨੂੰ ਆਪਣੀਆਂ ਮਨਾਂ ਵਿੱਚ ਗਾਇਆ ਕਰੋ। ਆਮੀਨ। ਆਮੀਨ। When we come to church, we don't only just hear the word of God, we also sing psalms. ਤੇ ਪਵਿੱਤਰ ਵਚਨ ਦਾ ਆਦੇਸ਼ ਜਿਹੜਾ ਹੈ ਸਾਡੇ ਵਾਸਤੇ, ਮਸੀਹਾਂ ਵਾਸਤੇ, ਕਿ ਸਿਰਫ ਇਹ ਨਹੀਂ ਕਿ ਤੁਸੀਂ ਆਣਾ ਹੈ ਤੇ ਕੁਰਸੀ ਤੇ ਬਹਿ ਕੇ ਤੇ ਪਾਸਟਰ ਕੋਲੋਂ ਵਚਨ ਸੁਣ ਕੇ ਤੇ ਤੁਹਾਡੀ ਡਿਊਟੀ ਪੂਰੀ ਹੋ ਗਈ ਹੈ, ਨਹੀਂ। ਇੱਥੇ ਇਹ ਦੱਸਿਆ ਜਾਂਦਾ ਹੈ ਕਿ ਤੁਸੀਂ ਆਪ ਵੀ ਤੁਸੀਂ ਗੀਤ ਗਾਣੇ ਨੇ, ਤੁਸੀਂ ਭਜਨ ਗਾਣੇ ਨੇ, ਤੁਸੀਂ ਦੀ ਵਡਿਆਈ ਕਰਨੀ ਹੈ ਮੂੰਹ ਖੋਲ ਕੇ। And so he's saying that let the word of God dwell richly in you as you admonish one another with singing. So when we sing, when we come to church and we sing with each other, we teach each other, we admonish one another. ਤੇ ਉਹਨਾਂ ਗੀਤਾਂ ਭਜਨਾਂ ਦੇ ਦੁਆਰਾ ਅਸੀਂ ਇੱਕ ਦੂਜੇ ਨੂੰ ਉਤਸ਼ਾਹਿਤ ਵੀ ਕਰਨੇ ਹਾਂ, ਇੱਕ ਦੂਜੇ ਨੂੰ ਅਸੀਂ ਸਿਖਾਉਣਾ ਵੀ ਹੈ, ਉਹਦੇ ਤੋਂ ਇੱਕ ਦੂਜੇ ਨੂੰ ਸਿੱਖਿਆ ਦੇਣੇ ਆ ਔਰ
ਉਹ ਆਂਦਾ ਹੈ ਕਿ ਪਵਿੱਤਰ ਵਚਨ ਨੂੰ ਇੰਨਾ ਪੜੋ ਕਿ ਤੁਹਾਡੇ ਹਿਰਦਿਆਂ ਦੇ ਵਿੱਚ ਉਹੋ ਹੀ ਸਿਰਫ ਵਚਨ ਹੀ ਭਰਿਆ। We can, if we want, just sing on our own at church, at home, sorry. We can do all of these things that we do at church, we can do it on our own at home. ਔਰ ਜੋ ਕੁਝ ਅਸੀਂ ਆ ਕੇ ਕਲੀਸਿਆ 'ਚ ਕਰਨਾ ਹੈ ਅਸੀਂ ਆਪਣੇ ਘਰਾਂ ਦੇ ਵਿੱਚ ਵੀ ਉਹਨੂੰ ਪ੍ਰੈਕਟਿਸ ਕਰੀਏ, ਘਰਾਂ 'ਚ ਗੀਤ ਗਾਈਏ, ਵਚਨ ਨੂੰ ਪੜ੍ਹੀਏ, ਉਹਦੇ ਤੇ ਧਿਆਨ ਕਰੀਏ, ਪ੍ਰਾਰਥਨਾ ਕਰੀਏ। My point is that we can do it at home, but we can't admonish anyone if we're on our own, and we won't be admonished by anyone singing. ਤੇ ਉੱਥੇ ਘਰ ਦੇ ਵਿੱਚ ਕਿਉਂਕਿ ਅਸੀਂ ਆਪਣੇ ਪਰਿਵਾਰ 'ਚ ਅਸੀਂ ਹਾਂ, ਸਿਰਫ ਅਸੀਂ ਕਿਸੇ ਹੋਰ ਵਿਸ਼ਵਾਸੀ ਦੇ ਨਾਲ ਸਾਡੀ ਕੋਈ ਗੱਲਬਾਤ ਨਹੀਂ ਹੋਣ ਡਈ, ਅਸੀਂ ਨਾ ਕਿਸੇ ਨੂੰ ਸਿੱਖਿਆ ਦੇ ਸਕਦੇ ਆਪਣੇ ਘਰ 'ਚ ਕਿਸੇ ਹੋਰ ਵਿਸ਼ਵਾਸੀ ਨੂੰ, ਨਾ ਕਿਸੇ ਕੋਲੋਂ ਅਸੀਂ ਸਿੱਖਿਆ ਪਾਵਾਂਗੇ। But when we come here, as Colossians says, we can admonish, we can encourage one another. ਪਰ ਜਦੋਂ ਅਸੀਂ ਜਿਵੇਂ ਵਚਨ ਸਾਨੂੰ ਦੱਸਦਾ ਹੈ ਕਿ ਤੁਸੀਂ ਕਲੀਸਿਆ 'ਚ ਆਈਏ, ਦੂਜੇ ਮਸੀਹੀ ਲੋਕਾਂ ਦੇ ਨਾਲ ਅਸੀਂ ਇਕੱਠੇ ਹੋਵਾਂਗੇ ਤੇ ਅਸੀਂ ਇੱਕ ਦੂਜੇ ਕੋਲੋਂ ਤਾਲੀਮ ਵੀ ਪਾਉਂਦੇ ਹਾਂ, ਅਸੀਂ ਇੱਕ ਦੂਜੇ ਨੂੰ ਤਾਲੀਮ ਦਿੰਦੇ ਵੀ ਹਾਂ, ਅਸੀਂ ਇੱਕ ਦੂਜੇ ਦੀ ਬੜ੍ਹੋਤਰੀ ਦਾ ਸਬਬ ਵੀ ਬਣਦੇ ਹਾਂ। If you ever talk to somebody who they say that, oh, I used to be, really strong in God, but now I've fallen away. If one thing if you ask them what changed in their life, I'm very certain one thing will be that they stopped going to church as regularly. ਤੇ ਜੇ ਤੁਸੀਂ ਕਿਸੇ ਵਿਸ਼ਵਾਸੀ ਨੂੰ ਮਿਲੋ ਜਿਹੜਾ ਕਦੀ ਬਹੁਤ ਹੋ ਸਕਦਾ ਬਹੁਤ ਪੱਕਾ ਵਿਸ਼ਵਾਸੀ ਸੀ, ਬਹੁਤ ਕੁਝ ਪਵਿੱਤਰ ਵਚਨ ਬਾਰੇ ਜਾਣਦਾ ਸੀ, ਲੋਕਾਂ ਨੂੰ ਦੱਸਦਾ ਸੀ ਯਿਸੂ ਮਸੀਹ ਦੇ ਬਾਰੇ, ਉਹਦਾ ਜੀਵਨ ਜਿਹੜਾ ਸੀ ਬਹੁਤ ਵਚਨ ਦੇ ਅਨੁਸਾਰ ਸੀ, ਪਰ ਅੱਜ ਹੋ ਸਕਦਾ ਉਹ ਡਿੱਗ ਚੁੱਕਿਆ ਹੈ, ਉਹ ਦੂਰ ਹੋ ਚੁੱਕਿਆ ਹੈ। ਉਹਦਾ ਜੇ ਤੁਸੀਂ ਕਾਰਨ ਪੁੱਛੋਗੇ ਤੇ ਉਹਦਾ ਕਾਰਨ ਜਿਹੜਾ ਹੈ, ਮੈਨੂੰ ਪੂਰਾ ਵਿਸ਼ਵਾਸ ਹੈ ਕਿ ਉਹਦਾ ਕਾਰਨ ਜਿਹੜਾ ਇੱਕ ਵੱਡਾ ਕਾਰਨ ਇਹ ਹੋਏਗਾ ਕਿ ਉਹਨੇ ਕਲੀਸਿਆ ਦੇ ਵਿੱਚ ਜਾਣਾ ਛੱਡ ਦਿੱਤਾ ਸੀ। And I'm not going to read it because of time, but Proverbs also tells us that he who walks with wise grows wise. ਤੇ ਪਵਿੱਤਰ ਵਚਨ 'ਚ ਜੋ ਲਿਖਿਆ ਹੈ ਕਹਾਵਤਾਂ ਦੀ ਪੋਥੀ ਵਿੱਚੋਂ, ਅਸੀਂ ਨੂੰ ਪੜਾਂਗੇ ਨਹੀਂ, ਅਸੀਂ ਇਹਨੂੰ ਨਹੀਂ ਜਾ ਕੇ ਵੇਖਾਂਗੇ, ਪਰ ਕੀ ਲਿਖਿਆ ਹੈ ਕਿ ਜਿਹੜਾ ਸਮਝਦਾਰ ਲੋਕਾਂ ਦੀ ਸੰਗਤ ਵਿੱਚ ਰਹੇਗਾ ਉਹ ਸਮਝਦਾਰੀ 'ਚ ਗਿਆਨ 'ਚ ਵਧੇਗਾ। So the first reason for coming to church more than once a week is to grow in our wisdom and knowledge. ਤੇ ਅਸੀਂ ਜਦ ਗਿਆਨ 'ਚ ਵਧਣਾ ਹੈ, ਯਿਸੂ ਮਸੀਹ 'ਚ ਆਤਮਾ 'ਚ ਵਧਣਾ ਹੈ, ਤੇ ਜ਼ਰੂਰ ਹੈ ਕਿ ਸਿਰਫ ਇਤਵਾਰ ਨਹੀਂ ਪਰ ਉਸ ਤੋਂ ਬਿਨਾਂ ਵੀ ਸਾਡੀ ਜਿਹੜੀ ਮਸੀਹੀ ਸੰਗਤ ਹੈ ਉਹ ਹੋਵੇ। Now I'm going to give a second reason for why we should meet so often, and that we'll find in 1 Corinthians 15. ਤੇ ਹੋਰ ਅਸੀਂ ਵੇਖਨੇ ਆ ਕਿ ਹੋਰ ਕੀ ਕਾਰਨ ਹੈ ਕਿ ਕਿਉਂ ਸਾਨੂੰ ਇਤਵਾਰ ਤੋਂ ਬਿਨਾਂ ਵੀ ਮਿਲਣ ਦੀ ਜ਼ਰੂਰਤ ਹੈ, ਤੇ ਅਸੀਂ ਵੇਖਾਂਗੇ ਗ੍ਰੰਥੀਓ ਦੇ ਨਾਮ ਪੱਤਰੀ ਜੀ 15:33 ਪਹਿਲਾ ਗ੍ਰੰਥੀਓ ਜੀ ਪਹਿਲਾ ਗ੍ਰੰਥੀਓ 15ਵਾਂ ਅਧਿਆਇ ਤੇ ਉਹਦੀ 33 ਧੋਖਾ ਨਾ ਖਾਓ, ਬੁਰੀਆਂ ਸੰਗਤਾਂ ਚੰਗੀਆਂ ਚਾਲਨਾਂ ਨੂੰ ਵਿਗਾੜ ਦਿੰਦੀਆਂ ਹਨ। Bad company corrupts good habits. ਜਿਹੜੀ ਭੈੜੀ ਸੰਗਤ ਹੈ ਉਹ ਤੁਹਾਡੀਆਂ ਚੰਗੀਆਂ ਜਿਹੜੀਆਂ ਆਦਤਾਂ ਨੇ ਉਹਨਾਂ ਨੂੰ ਵੀ ਖਰਾਬ ਕਰ ਦੇਗੀ, ਤੁਸੀਂ ਵੀ ਭੈੜੇ ਹੋ ਜਾਓਗੇ, ਕਰਪਟ ਹੋ ਜਾਓਗੇ। So likewise, good company it extenuates our good habits. ਇਸੇ ਤਰ੍ਹਾਂ ਜਿਹੜੀ ਚੰਗੀ ਸੰਗਤ ਹੈ ਉਹ ਤੁਹਾਡੇ ਜਿਹੜੀ ਭੈੜੀਆਂ ਆਦਤਾਂ ਨੇ ਦੂਰ ਕਰੇਗੀ ਤੇ ਚੰਗੀਆਂ ਆਦਤਾਂ ਨੂੰ ਹੋਰ ਮਜ਼ਬੂਤ ਕਰੇਗੀ। And so the second reason why we should meet together often is so that our character grows. ਇਸ ਲਈ ਜਿਹੜਾ ਸਾਡਾ ਇਕੱਠੇ ਮਿਲਣਾ ਹੈ, ਵਿਸ਼ਵਾਸੀਆਂ ਦੇ ਨਾਲ ਸੰਗਤ ਕਰਨੀ ਹੈ, ਵਚਨ ਪੜ੍ਹਨਾ, ਸਿੱਖਣਾ ਸਿਖਾਣਾ, ਬੰਦਗੀ ਕਰਨਾ, ਉਹਦੇ ਵਿੱਚ ਤੁਹਾਡਾ ਜਿਹੜਾ ਮਸੀਹੀ ਕਿਰਦਾਰ ਹੈ ਉਹ ਵਧੇਗਾ, ਉਭਰੇਗਾ। And I want to, if we could look again at, I showed you Hebrews 10:25 where he says don't abandon the assembly of the brothers, but I want us to consider the verse prior to that. So ਅਸੀਂ ਪਹਿਲਾਂ ਪੜ੍ਹਿਆ ਸੀ 10:25 ਇਬਰਾਨੀਆਂ ਦੀ ਪੱਤਰੀ ਵਿੱਚੋਂ ਕਿ ਤੁਸੀਂ ਜਿਹੜਾ ਇਕੱਠੇ ਹੋਣਾ ਹੈ ਉਹ ਛੱਡੋ ਨਾ। ਅਸੀਂ ਉਹਦੀ ਜਿਹੜੀ ਅਗਲੀ ਆਇਤ ਹੈ ਉਸ ਨੂੰ ਵੀ ਵੇਖਾਂਗੇ। ਉਸ ਤੋਂ ਪਹਿਲੀ ਉਹ ਤੋਂ ਪਹਿਲੀ ਜਿਹੜੀ ਆਇਤ ਹੈ ਉਹਦੇ ਵਿੱਚ ਕੀ ਲਿਖਿਆ ਹੈ? verse 24 24 ਆਇਤ। ਅਤੇ ਪ੍ਰੇਮ ਅਰ ਸ਼ੁਭ ਕਰਮਾਂ ਲਈ ਉਬਾਰਨ ਨੂੰ ਅਸੀਂ ਇੱਕ ਦੂਏ ਦਾ ਧਿਆਨ ਰੱਖੀਏ। ਆਮੀਨ। ਆਮੀਨ। And then he says, let's not abandon the assembly. ਤੇ ਇਸ ਆਇਤ ਦੇ ਬਾਅਦ ਜਿਹੜੀ ਗੱਲ ਹੋਈ ਹੈ ਫਿਰ ਉਹ ਆਖਦਾ ਹੈ ਕਿ ਇਕੱਠੇ ਹੋਣ ਤੋਂ ਬਾਜ਼ ਨਾ ਆਓ। So first he says that let's encourage each other in good works and good character, and then he says don't abandon the assembly of the brothers. ਤੇ ਕੀ ਦੱਸਿਆ ਜਾਂਦਾ ਹੈ ਕਿ ਜਿਹੜੇ ਨੇਕ ਕੰਮ ਨੇ, ਜਿਹੜੇ ਚੰਗੇ ਕੰਮ ਨੇ, ਉਹਨਾਂ ਲਈ ਇੱਕ ਦੂਜੇ ਨੂੰ ਹੌਸਲਾ ਦੇਣਾ ਹੈ, ਇੱਕ ਦੂਜੇ ਨੂੰ ਅਸੀਂ ਤਰਗੀਬ ਦੇਣੀ ਹੈ, ਇੱਕ ਦੂਜੇ ਦੀ ਹਿੰਮਤ ਵਧਾਣੀ ਹੈ,
ਭਲੇ ਕੰਮ ਕਰਨ ਵਾਸਤੇ ਤੇ ਉਹ ਅਸੀਂ ਕਿਵੇਂ ਕਰਾਂਗੇ ਜਦੋਂ ਅਸੀਂ ਇਕੱਠੇ ਹੋਵਾਂਗੇ ਰਲ ਕੇ ਬਵਾਂਗੇ ਯਿਸੂ ਦੇ ਨਾਂ 'ਤੇ ਫਿਰ ਹੀ ਅਸੀਂ ਇੱਕ ਦੂਜੇ ਨੂੰ ਇਹ ਗੱਲਾਂ ਦੱਸ ਸਕਦੇ ਹਾਂ So the second reason is for meeting together often is to grow in our character. ਤੇ ਇਸ ਲਈ ਜਿਹੜਾ ਹੋਰ ਜ਼ਰੂਰੀ ਕੰਮ ਹੈ ਕਾਰਨ ਹੈ ਇਕੱਠੇ ਹੋਣ ਦਾ ਉਹ ਇਹ ਹੈ ਕਿ ਸਾਡਾ ਜਿਹੜਾ ਮਸੀਹੀ ਕਿਰਦਾਰ ਹੈ ਉਹ ਵਧੇਗਾ ਅਸੀਂ ਚੰਗੇ ਕੰਮ ਕਰਨ ਲਈ ਅਸੀਂ ਇੱਕ ਦੂਜੇ ਕੋਲੋਂ ਹੌਸਲਾ ਪਾਵਾਂਗੇ So, and also when we come here, when we listen to testimonies, we are encouraged. ਜਦੋਂ ਅਸੀਂ ਆਨੇ ਆ ਪਵਿੱਤਰ ਵਚਨ 'ਚ ਪਵਿੱਤਰ ਭਵਨ 'ਚ ਆਨੇ ਆ ਪਰਮੇਸ਼ਰ ਦੇ ਘਰ 'ਚ ਬੰਦਗੀ ਤੇ ਇੱਥੇ ਸਾਡੇ ਕੋਲ ਸਮੇਂ ਹੁੰਦਾ ਹੈ ਜਦੋਂ ਅਸੀਂ ਆ ਕੇ ਇੱਕ ਆਪਣੇ ਜੀਵਨ 'ਚ ਵਿੱਚ ਯਿਸੂ ਮਸੀਹ ਦੇ ਵੱਡੇ ਕੰਮ ਜਿਹੜੇ ਨੂੰ ਦੀ ਗਵਾਹੀਆਂ ਉਹ ਸਾਂਝੀਆਂ ਕਰਨੇ ਆ ਔਰ ਸੁਣ ਕੇ ਸੁਣਨ ਵਾਲਿਆਂ ਨੂੰ ਹੌਸਲਾ ਮਿਲਦਾ ਹੈ ਕਿ ਇਸ ਭੈਣ ਭਾਈ ਦੇ ਜੀਵਨ 'ਚ ਇਹ ਕੰਮ ਹੋਇਆ ਹੈ ਤੇ ਮੇਰੇ ਜੀਵਨ 'ਚ ਵੀ ਹੋ ਸਕਦਾ ਹੈ So, anyone on this side, what was the first reason that I gave for meeting together often? ਤੇ ਇਸ ਪਾਸੇ ਦੇ ਬੈਠੇ ਲੋਕਾਂ ਕੋਲ ਅਸੀਂ ਪੁੱਛਨੇ ਆ ਕਿ ਪਹਿਲਾ ਕਾਰਨ ਜਿਹੜਾ ਮੈਂ ਦੱਸਿਆ ਹੈ ਕਿ ਇਕੱਠੇ ਹੋਣ ਦਾ ਕੀ ਫਾਇਦਾ ਹੈ ਉਹ ਕੀ ਸੀ ਪਹਿਲਾਂ ਇਕੱਠੇ ਹੋਣ ਦਾ ਫਾਇਦਾ ਇਹ ਆ ਵੀ ਜਾਣੀ ਅਸੀਂ ਇੱਕ ਦੂਸਰੇ ਨਾਲ ਮਿਲ ਕੇ ਅਸੀਂ ਬਚਨ ਚੋਂ ਗੱਲਾਂ ਸਿੱਖਾਂਗੇ ਤੇ ਸਾਡੀ ਬੜੋਤਰੀ ਹੋਊਗੀ किस बात की बढ़ोतरी? ਚੰਗੀਆਂ ਗੱਲਾਂ ਵਾਸਤੇ ਅਸੀਂ ਬਚਨ ਵਾਸਤੇ Our knowledge, ilm hamara, increase हाँ, our knowledge will increase. ਸਾਡਾ ਗਿਆਨ ਜਿਹੜਾ ਹੈ ਪਵਿੱਤਰ ਵਚਨ ਦੇ ਬਾਰੇ ਯਿਸੂ ਮਸੀਹ ਦੇ ਬਾਰੇ ਸਾਡੀ ਮੁਕਤੀ ਦੇ ਬਾਰੇ ਉਹ ਵਧੇਗਾ Knowledge is extremely important. ਤੇ ਗਿਆਨ ਜਿਹੜਾ ਹੋਣਾ ਹੈ ਬਹੁਤ ਜ਼ਿਆਦਾ ਜ਼ਰੂਰੀ ਗੱਲ ਹੈ Hosea 4:6 says that my people perish for a lack of knowledge. ਹੋਜ਼ਾਇਆ ਉਹਦੇ 4:6 ਲਿਖਿਆ ਹੈ ਪਰਮੇਸ਼ਵਰ ਆਖਦਾ ਹੈ ਕਿ ਮੇਰੀ ਪ੍ਰਜਾ ਗਿਆਨ ਤੋਂ ਬਿਨਾਂ ਨਾਸ਼ ਹੋਈ ਜਾਂਦੀ ਹੈ Back when Hosea said it, it was Israel who was God's people. Now it's us, we are God's people. ਉਹ ਹੋਜ਼ਾਇਆ ਦੇ ਬਾਰੇ ਜਿਹੜਾ ਲਿਖਿਆ ਉਹਦੇ ਦੁਆਰਾ ਜੋ ਪਰਮੇਸ਼ਵਰ ਨੇ ਆਖਿਆ ਇਸਰਾਈਲੀ ਕੌਮ ਦੇ ਬਾਰੇ ਔਰ ਉਹ ਸਾਡੇ ਤੇ ਵੀ ਅਪਲਾਈ ਹੁੰਦਾ ਹੈ ਜਿਹੜੇ ਅੱਜ ਅਸੀਂ ਮਸੀਹੀ ਲੋਕ ਹਾਂ ਸਾਡੇ ਵਾਸਤੇ ਵੀ ਆਖਿਆ ਗਿਆ If you've been in the church for, say, if you've been a Christian and coming to church for longer than 5 years, and if a new believer comes to you and says that, I hear you're a Christian, I've just become a Christian, can you please tell me what can I do to get started? ਤੇ ਜੇ ਤੁਹਾਨੂੰ ਕੋਈ ਵਿਸ਼ਵਾਸੀ ਨਵਾਂ ਵਿਸ਼ਵਾਸੀ ਮਿਲੇ ਤੁਹਾਨੂੰ ਹੋ ਸਕਦਾ 5 ਸਾਲ ਹੋ ਗਏ ਨੇ ਮਸੀਹੀ ਬਣੇ ਹੋਏ ਨੂੰ ਉਹ ਆਂਦਾ ਉਹਨੂੰ ਪਤਾ ਲੱਗਦਾ ਕਿ ਤੁਸੀਂ ਵਿਸ਼ਵਾਸੀ ਹੋ ਤੁਹਾਨੂੰ 5 ਸਾਲ ਤੋਂ ਤੁਸੀਂ ਵਿਸ਼ਵਾਸੀ ਹੋ ਔਰ ਤੁਹਾਨੂੰ ਆ ਕੇ ਪੁੱਛੇ ਸਲਾਹ ਲਵੇ ਕਿ ਤੁਸੀਂ ਬਈ ਪਹਿਲਾਂ ਤੋਂ ਮਸੀਹੀ ਹੋ ਤੁਸੀਂ ਵਚਨ ਪੜ੍ਹਿਆ ਹੈ ਤੁਹਾਨੂੰ ਤਜਰਬਾ ਹੈ ਯਿਸੂ ਮਸੀਹ ਦੇ ਬਾਰੇ ਤੇ ਮੈਨੂੰ ਦੱਸੋ ਕੁਝ ਕਿ ਮੈਂ ਕੀ ਕਰਾਂ ਕਿਵੇਂ ਮੈਂ ਸ਼ੁਰੂਆਤ ਆਪਣੀ ਕਰਾਂ And if you say, oh sorry, I don't know, I don't know what to do, ਤੇ ਜੇ ਤੁਸੀਂ ਆਖੋ ਕਿ ਨਹੀਂ ਮੈਨੂੰ ਤੇ ਕੋਈ ਪਤਾ ਨਹੀਂ ਵੀ ਤੂੰ ਕੀ ਕਰਨਾ ਚਾਹੀਦਾ ਤੈਨੂੰ ਫਿਰ then there's something very, very wrong. ਤੇ ਫਿਰ ਇਹ ਬਹੁਤ ਹੀ ਇੱਕ ਕਮਜ਼ੋਰੀ ਦੀ ਗੱਲ ਹੋਏਗੀ That means you are still requiring milk. You haven't moved on to meat. ਤੇ ਫਿਰ ਜਿਵੇਂ ਅਸੀਂ ਹੁਣੀ ਪੜ੍ਹਿਆ ਸੀ ਇਬਰਾਨੀਓ ਦੇ ਨਾਲ ਪੱਤਰੀ ਵਿੱਚੋਂ ਕਿ ਉਹ ਆਖਦਾ ਹੈ ਕਿ ਤੁਹਾਨੂੰ ਅੱਜ ਵੀ ਦੁੱਧ ਪੀਣ ਦੀ ਲੋੜ ਹੈ ਤੁਸੀਂ ਅੱਜ ਵੀ ਇੰਨੇ ਵੱਡੇ ਨਹੀਂ ਹੋਏ ਕਿ ਤੁਸੀਂ ਨਾਰਮਲ ਜਿਹੜੀ ਖੁਰਾਕ ਹੈ ਤੁਸੀਂ ਰੋਟੀ ਪਾਣੀ ਗੋਸ਼ਤ ਖਾ ਸਕੋ ਕਿਉਂਕਿ ਤੁਸੀਂ ਉਹਦੇ 'ਚ ਵਧੇ ਨਹੀਂ 5 ਸਾਲ ਗੁਜ਼ਰ ਗਏ ਨੇ ਔਰ ਤੁਸੀਂ ਅੱਜ ਵੀ ਇੱਕ ਨਵੇਂ ਵਿਸ਼ਵਾਸੀ ਨੂੰ ਕੋਈ ਸਲਾਹ ਨਹੀਂ ਦੇ ਸਕਦੇ ਕਿ ਉਹਨੇ ਕੀ ਕਰਨਾ ਹੈ Anyone this side, what was the second reason I gave for meeting very often? ਅਸੀਂ ਆਪਣੇ ਸੱਜੇ ਹੱਥ ਵਾਲੇ ਬੈਠਿਆਂ ਨੂੰ ਪੁੱਛਨੇ ਆ ਕਿ ਦੂਜਾ ਜਿਹੜਾ ਅਸੀਂ ਕਾਰਨ ਦੱਸਿਆ ਹੈ ਕਿ ਕਿਉਂ ਸਾਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ ਦੂਜਾ ਉਹਦਾ ਕਾਰਨ ਤੁਸੀਂ ਦੱਸੀਏ ਸਾਨੂੰ ਯਾਦ ਕਰਾਈਏ Anybody? ਕਿਸੇ ਨੂੰ ਚੇਤਾ ਨਹੀਂ ਹੁਣੀ ਮੈਸੇਜ ਹਲੇ ਖਤਮ ਵੀ ਨਹੀਂ ਹੋਇਆ ਇੱਥੇ ਹੀ ਹੋ Yes. This side से बोलो. This side ने तो जवाब दे दिया है. What was that? ਕਿ ਕਲੀਸਿਆ ਦੇ ਵਿੱਚ ਜਿਹੜਾ ਹੋਵੇ ਜਿਸ ਤਰ੍ਹਾਂ ਹਫਤੇ 'ਚ ਇੱਕ ਦਫਾ ਮਿਲਣਾ ਵੀਕ ਦੇ ਵਿੱਚ ਉਹ ਚੀਜ਼ ਜਿਹੜੀ ਉਹ ਬਿਲਟ ਅਪ ਹੁੰਦੀ ਰਹੇ ਤਾਂ ਕਿ ਰਫਾਕਤ I gave a specific reason. ਅਸੀਂ ਖਾਸ ਕਾਰਨ ਦੱਸਿਆ ਸੀ ਦੂਜਾ ਕਾਰਨ ਕਿ ਤੁਸੀਂ ਜਦੋਂ ਇਕੱਠੇ ਹੋਵੋਗੇ ਐਤਵਾਰ ਤੋਂ ਬਿਨਾਂ ਵੀ ਹਫਤੇ ਦੇ ਦੂਸਰੇ ਦਿਨਾਂ 'ਚ ਇਕੱਠੇ ਹੋਵੋਗੇ ਤੇ ਉਹਦਾ ਕੀ ਫਾਇਦਾ ਹੋਏਗਾ ਦੂਸਰਾ ਫਾਇਦਾ ਇਹ ਆਵੇ कि हम अपने आप को और दूसरों को बढ़ोतरी कर बने What? करें बढ़ोतरी in what sense? ਕਿ ਕਿਹੋ ਜੀ बढ़ोतरी Our knowledge, our muscles, what बढ़ोतरी? In spiritual growth, yes. Character. ਹਾਂਜੀ
ਜਿਹੜਾ ਸਾਡਾ ਮਸੀਹੀ ਕਿਰਦਾਰ ਹੈ ਉਹਦੇ ਵਿੱਚ ਸਾਡੀ ਬੜ੍ਹੋਤਰੀ ਹੋਏਗੀ ਕਿ ਅਸੀਂ ਚੰਗੇ ਭਲੇ ਕੰਮ ਕਰਨ ਲਈ ਅਸੀਂ ਤਿਆਰ ਰਵਾਂਗੇ, ਸਾਡੇ ਕੋਲ ਹਿੰਮਤ ਹੋਏਗੀ ਔਰ ਅਸੀਂ ਜਦੋਂ ਅਸੀਂ ਚੰਗੇ ਕੰਮ ਕਰਨੇ ਆ ਤੇ ਸਾਨੂੰ ਕਈ ਵਾਰੀ ਉਹਦਾ ਫਲ ਨਜ਼ਰ ਨਹੀਂ ਆਉਂਦਾ ਤਾਂ ਅਸੀਂ ਹਿੰਮਤ ਹਾਰ ਦਿੰਦੇ ਆ, ਪਰ ਜਦੋਂ ਮਸੀਹਾਂ ਦੇ ਵਿੱਚ ਅਸੀਂ ਰਵਾਂਗੇ, ਮਿਲਦੇ ਰਵਾਂਗੇ ਤੇ ਸਾਡੇ ਹੌਸਲੇ ਬੁਲੰਦ ਰਹਿਣਗੇ। ਆਮੀਨ। In relation to this point, if you've been a Christian for 5 years, you've been going to church for 5 years, and I ask you, okay, how has your life improved in those 5 years? How have you become more like Jesus in ਜੇ those ਤੁਹਾਨੂੰ 5 5 years? ਸਾਲ ਹੋ ਗਏ ਨੇ ਕਲੀਸਿਆ 'ਚ ਜਾਂਦਿਆਂ ਨੂੰ ਔਰ ਤੁਹਾਨੂੰ ਮੈਂ ਪੁੱਛਾਂ ਕਿ ਤੁਸੀਂ ਅੱਜ 5 ਸਾਲਾਂ ਦੇ ਵਿੱਚ ਕੀ ਤੁਸੀਂ ਵੇਖਿਆ ਹੈ, ਤੁਹਾਡੇ ਤੁਸੀਂ ਜੀਵਨ 'ਚ ਕਿਵੇਂ ਦੱਸ ਸਕਦੇ ਹੋ ਤੁਹਾਡੇ ਜੀਵਨ 'ਚ ਕੋਈ ਤਬਦੀਲੀ ਆਈ ਹੈ, ਕਿਵੇਂ ਤੁਸੀਂ ਕਹਿ ਸਕਦੇ ਹੋ ਕਿ ਮੈਂ ਯਿਸੂ ਮਸੀਹ ਵਰਗਾ ਮੇਰਾ ਕਿਰਦਾਰ ਹੋ ਗਿਆ ਹੈ? And if you can't find a point, if your character, if you still get as angry as you did 5 years ago, if you still struggle with the same sins as you did 5 years ago, then something's very wrong. ਤੇ ਜੇ ਤੁਹਾਨੂੰ 5 ਸਾਲ ਹੋ ਗਏ ਨੇ ਕਲੀਸਿਆ 'ਚ ਆਉਂਦੇ ਆ, ਵਚਨ ਸੁਣਦੇ ਆ, ਪੜ੍ਹਦੇ ਆ, ਮਸੀਹਾਂ ਨਾਲ ਸੰਗਤ ਰੱਖਦੇ ਆ ਔਰ ਅੱਜ ਵੀ ਤੁਹਾਡੇ ਗੁੱਸੇ ਦਾ ਲੈਵਲ ਉਹੋ ਹੀ ਹੈ, ਤੁਹਾਡੀ ਪਰੇਸ਼ਾਨੀ ਦਾ ਲੈਵਲ ਉਹੋ ਹੀ ਹੈ, ਤੁਸੀਂ ਉਹਨਾਂ ਹੀ ਪਾਪਾਂ ਦੇ ਵਿੱਚ ਚੱਲ ਰਹੇ ਹੋ, ਤੇ ਫਿਰ ਕੋਈ ਬਹੁਤ ਸੀਰੀਅਸ ਗਲਤ ਕੰਮ ਹੈ। And so I've explored 2 benefits of meeting regularly with other believers. ਤੇ ਮੈਂ 2 ਜਿਹੜੇ ਲਾਭ ਨੇ ਵੱਡੇ ਫਾਇਦੇ ਉਹਦਾ ਮੈਂ ਜ਼ਿਕਰ ਕੀਤਾ ਹੈ ਕਿ ਜਦੋਂ ਕਲੀਸਿਆਈ ਤੌਰ ਤੇ ਅਸੀਂ ਹਫਤੇ 'ਚ 1 ਵਾਰੀ ਤੋਂ ਜ਼ਿਆਦਾ ਦਫਾ ਮਿਲਨੇ ਆ, 2 ਵਾਰੀ 3 ਵਾਰੀ ਮਿਲ ਗਏ, ਤੇ ਉਹਦੇ ਤੁਹਾਨੂੰ ਕੀ ਫਾਇਦੇ ਹੋ ਸਕਦੇ? Now, what's the biggest excuse that people have? I only have a few minutes, I'm going to make this quick. ਥੋੜੇ ਜਿਹੇ ਮਿੰਟ ਮੇਰੇ ਕੋਲ ਬਾਕੀ ਨੇ ਤੇ ਮੈਂ ਇਹ ਚਾਹਨਾ ਹਾਂ ਅਸੀਂ ਗੱਲ ਤੇ ਧਿਆਨ ਕਰੀਏ ਕਿ ਮਸੀਹੀ ਲੋਕੀ ਜਿਹੜੇ ਨੇ ਉਹ ਕਲੀਸਿਆ 'ਚ ਨਹੀਂ ਆਉਂਦੇ, ਬੰਦਗੀ ਦੀ ਮੀਟਿੰਗ ਰੱਖੀ ਜਾਂਦੀ ਹਫਤੇ 'ਚ 2 ਵਾਰੀ 3 ਵਾਰੀ ਨਹੀਂ ਆਉਂਦੇ, ਕੀ ਬਹਾਨੇ ਹੁੰਦੇ ਨੇ ਉਹਨਾਂ ਕੋਲ? I'm just going to look at one excuse, and Bhatti, could you turn to Matthew 6:33? Matti 6 ਮਤੀ ਉਹਦਾ 6ਵਾਂ ਅਧਿਆਇ ਤੋਂ 33 ਆਇਤ ਅਸੀਂ ਵੇਖਾਂਗੇ ਔਰ ਅਸੀਂ ਇਸ ਗੱਲ ਤੇ ਵੇਖਾਂਗੇ, ਧਿਆਨ ਕਰਾਂਗੇ ਕਿ ਕੀ ਇਨਸਾਨ ਬਹਾਨੇ ਕਰਦੇ ਨੇ ਕਿ ਅਸੀਂ ਕਲੀਸਿਆ 'ਚ ਨਹੀਂ ਆ ਸਕਦੇ। 6 ਦੀ 33 ਆਇਤ। ਪਰ ਤੁਸੀਂ ਪਹਿਲਾਂ ਉਹਦੇ ਰਾਜ ਅਤੇ ਉਹਦੇ ਧਰਮ ਨੂੰ ਭਾਲੋ ਤਾਂ ਤੁਹਾਨੂੰ ਇਹ ਸਾਰੀਆਂ ਵਸਤਾਂ ਵੀ ਦਿੱਤੀਆਂ ਜਾਣਗੀਆਂ। ਆਮੀਨ। If you start with 31, please. 31 ਤੋਂ ਸ਼ੁਰੂ ਕਰਕੇ 33 ਤੱਕ ਪੜ੍ਹੀਏ। ਸੋ ਤੁਸੀਂ ਚਿੰਤਾ ਕਰਕੇ ਇਹ ਨਾ ਕਹੋ ਭਾਈ ਕੀ ਖਾਵਾਂਗੇ ਜਾਂ ਕੀ ਪੀਵਾਂਗੇ ਜਾਂ ਕੀ ਪਹਿਨਾਂਗੇ, ਪਰਾਈਆਂ ਕੌਮਾਂ ਦੇ ਲੋਕ ਤਾਂ ਇਹਨਾਂ ਸਭਨਾਂ ਵਸਤਾਂ ਨੂੰ ਭਾਲਦੇ ਹਨ, ਕਿਉਂ ਜੋ ਤੁਹਾਡਾ ਸਵਰਗੀ ਪਿਤਾ ਜਾਣਦਾ ਹੈ ਜੋ ਤੁਹਾਨੂੰ ਇਹਨਾਂ ਸਭਨਾਂ ਵਸਤਾਂ ਦੀ ਲੋੜ ਹੈ। ਪਰ ਤੁਸੀਂ ਪਹਿਲਾਂ ਉਹਦੇ ਰਾਜ ਅਤੇ ਉਹਦੇ ਧਰਮ ਨੂੰ ਭਾਲੋ ਤਾਂ ਤੁਹਾਨੂੰ ਇਹ ਸਾਰੀਆਂ ਵਸਤਾਂ ਵੀ ਦਿੱਤੀਆਂ ਜਾਣਗੀਆਂ। ਸੋ ਆਮੀਨ। Jesus is talking about your physical needs. Don't worry about your physical needs. ਤੇ ਯਿਸੂ ਮਸੀਹ ਇੱਥੇ ਜਿਹੜੀ ਸਾਡੀ ਜਿਸਮਾਨੀ ਜ਼ਰੂਰਤਾਂ ਨੇ, ਬਦਨੀ ਲੋੜਾਂ ਨੇ, ਉਹਦੇ ਬਾਰੇ ਗੱਲ ਹੋ ਰਹੀ ਹੈ ਤੇ ਯਿਸੂ ਮਸੀਹ ਇਹ ਆਦੇਸ਼ ਦਿੰਦਾ ਹੈ ਕਿ ਚਿੰਤਾ ਨਾ ਕਰੋ। And the biggest consumer of our worries about our physical needs is our time. We feel we don't have time to come to church so as often. ਤੇ ਜਦੋਂ ਅਸੀਂ ਇਹਨਾਂ ਗੱਲਾਂ ਤੇ ਧਿਆਨ ਕਰਨੇ, ਸਾਡੀ ਬਦਨੀ ਲੋੜਾਂ ਦੇ ਬਾਰੇ ਅਸੀਂ ਸੋਚਨੇ ਆ, ਤੇ ਫਿਰ ਕੀ ਹੁੰਦਾ ਹੈ ਕਿ ਅਸੀਂ ਉਹਨਾਂ ਗੱਲਾਂ ਦੀ ਚਿੰਤਾ ਕਰਕੇ ਤੇ ਅਸੀਂ ਉਹਨਾਂ ਲੋੜਾਂ ਨੂੰ ਪੂਰਾ ਕਰਨ ਵਾਸਤੇ ਅਸੀਂ ਕਲੀਸਿਆ 'ਚ ਨਹੀਂ ਆਉਂਦੇ ਔਰ ਅਸੀਂ ਦੁਨੀਆ 'ਚ ਨਸੇ ਪਚੇ ਫਿਰਦੇ ਹਾਂ। So if we say, oh, I can't go to the Wednesday meeting because I have work there, or I have an exam coming up so I don't want to go to that meeting, or I have a birthday party or whatever, we're not doing what Jesus says. Jesus says first seek his kingdom. ਤੇ ਅਸੀਂ ਜੇ ਇਹੋ ਜਿਹੇ ਬਹਾਨੇ ਜਿਵੇਂ ਆਮ ਤੌਰ ਤੇ ਹੁੰਦੇ ਨੇ, ਜੀ ਮੇਰੀ ਤੇ ਡਿਊਟੀ ਲੱਗੀ ਹੈ, ਬੁੱਧਵਾਰ ਨੂੰ ਅਸੀਂ ਰੱਖਨੇ ਆ, ਬਾਈਬਲ ਸਟੱਡੀ ਦੀ ਮੀਟਿੰਗ ਸਾਡੀ ਹੁੰਦੀ ਸੀ ਤੇ ਹੌਲੀ ਮੈਂ ਖਤਮ ਕਰ ਦਿੱਤੀ ਕਿਉਂਕਿ ਕੋਈ ਵੀ ਨਹੀਂ ਆਂਦਾ ਸੀ। ਡਿਊਟੀ ਤੇ ਲੋਕੀ ਗਏ ਨੇ, ਫਲਾਣੇ ਦਾ ਬਰਥਡੇ ਹੋ ਗਿਆ, ਉਧਰ ਨੂੰ ਮੈਂ ਜਾਣਾ ਹੈ, ਫਲਾਣੇ ਮੇਰੇ ਘਰ ਪਰੌਣੇ ਆ ਗਏ ਨੇ, ਮੈਂ ਇੱਧਰ ਨਹੀਂ ਆ ਸਕਦਾ। ਪਰ ਵਚਨ ਸਾਨੂੰ ਇਹ ਆਖਦਾ ਹੈ ਕਿ ਤੁਸੀਂ ਜਿਹੜਾ ਸਵਰਗ ਰਾਜ ਹੈ ਉਹਦੀ ਖੋਜ ਕਰੋ ਤੇ ਸਾਰੀਆਂ ਲੋੜਾਂ ਤੁਹਾਡੀਆਂ ਪੂਰੀਆਂ ਹੋ ਜਾਣ। If we skip a meeting because we had work, can we say that we are seeking first God's kingdom? ਤੇ ਜੇ ਮੈਂ ਇੱਕ ਬੰਦਗੀ ਦੀ ਮੀਟਿੰਗ ਨੂੰ ਛੱਡ ਕੇ ਜਾਂ ਬਾਈਬਲ ਸਟੱਡੀ ਦੀ ਮੀਟਿੰਗ ਨੂੰ ਛੱਡ ਕੇ ਤੇ ਮੈਂ ਆਪਣੇ ਕੰਮ ਤੇ ਜਾਣ ਗਿਆ ਆ, ਤੇ ਮੈਂ ਕੀ ਆਖ ਸਕਦਾ ਆ ਕਿ ਮੈਂ ਬਈ ਸਵਰਗ ਰਾਜ ਦੀ ਖੋਜ 'ਚ ਗਿਆ ਹੋਇਆ ਕੰਮ ਤੇ? I'll also point out that we won't turn to it, but Deuteronomy in chapter 6,
We won't go to it. ਅਸੀਂ ਉਹਨੂੰ ਪੜਾਂਗੇ ਨਹੀਂ। But ਵਿਵਸਥਾ 7:6 ਅਧਿਆਇ। Moses writes, love the Lord your God with all your heart and with all your soul and with all your strength. ਤੇ ਇੱਥੇ ਪਰਮੇਸ਼ਵਰ ਨੇ ਆਪਣੇ ਆਦੇਸ਼ ਜਿਹੜੇ ਦਿੱਤੇ ਨੇ ਉਹਦੇ ਵਿੱਚੋਂ ਇਹ ਹੈ ਕਿ ਆਪਣੇ ਪਰਮੇਸ਼ਵਰ ਨੂੰ ਤਾਂ ਆਪਣੇ ਦਿਲ, ਜਾਨ ਨਾਲ, ਅਕਲ, ਤਾਕਤ, ਸਮਝ ਨਾਲ, ਰੁਪਏ, ਪੈਸੇ ਨਾਲ, ਹਰ ਗੱਲ ਦੇ ਨਾਲ ਸਭ ਤੋਂ ਪਹਿਲਾਂ ਆਪਣੇ ਪਰਮੇਸ਼ਵਰ ਨੂੰ ਆਪਣੇ ਸਾਰੇ ਦਿਲ ਦੇ ਨਾਲ ਪ੍ਰੇਮ ਕਰ। And if we have a friend's birthday party, ਤੇ ਜੇ ਕਿਸੇ ਸਾਡੇ ਸੱਜਣ ਮਿੱਤਰ ਦੀ, ਰਿਸ਼ਤੇਦਾਰ ਦੀ ਜਨਮ ਦਿਨ ਦੀ ਪਾਰਟੀ ਹੈ, and I go there instead of coming to church, can I say that I'm loving God with all of my strength and all ਤੇ of ਮੈਂ my ਬੰਦਗੀ heart? ਦੀ ਮੀਟਿੰਗ ਛੱਡ ਕੇ ਤੇ ਬਰਥਡੇ ਦੀ ਪਾਰਟੀ ਨੂੰ ਟੁਰ ਜਾਵਾਂ ਤੇ ਮੈਂ ਕੀ ਆਖ ਸਕਦਾ ਹਾਂ ਕਿ ਮੈਂ ਪਰਮੇਸ਼ਵਰ ਨੂੰ ਆਪਣੇ ਸਾਰੇ ਦਿਲ ਨਾਲ ਪਿਆਰ ਕਰਨਾ ਹੈ? But if you quickly read Mark 8:34, ਜੇ ਅਸੀਂ ਵੇਖੀਏ ਮਰਕਸ ਰਸੂਲ ਦੇ ਦੁਆਰਾ ਲਿਖੀ ਅੰਜੀਲ 8:34, many people can't come to church meetings because they're busy with work, for example. But what does Jesus have to say to us? ਤੇ ਬੜੇ ਸਾਰੇ ਲੋਕਾਂ ਕੋਲ ਇਹ ਬਹਾਨੇ ਨੇ ਕਿ ਮੇਰੀ ਡਿਊਟੀ ਲੱਗੀ ਹੈ, ਮੈਨੂੰ ਛੁੱਟੀ ਨਹੀਂ ਮਿਲਦੀ, ਜਾਂ ਹੋਰ ਕਈ ਤਰ੍ਹਾਂ ਦੇ ਬਹਾਨੇ ਨੇ, ਪਰ ਵਚਨ ਕੀ ਆਖਦਾ ਹੈ? ਤਦ ਉਹ ਨੇ ਭੀੜ ਨੂੰ ਆਪਣੇ ਚੇਲਿਆਂ ਸਣੇ ਕੋਲ ਸੱਦ ਕੇ ਉਹਨਾਂ ਨੂੰ ਆਖਿਆ, ਜੇ ਕੋਈ ਮੇਰੇ ਪਿੱਛੇ ਆਉਣਾ ਚਾਹੇ ਉਹ ਆਪਣੇ ਆਪ ਦਾ ਇਨਕਾਰ ਕਰੇ ਅਤੇ ਆਪਣੀ ਸਲੀਬ ਚੁੱਕ ਕੇ ਮੇਰੇ ਪਿੱਛੇ ਚੱਲੇ। ਆਮੀਨ। ਆਮੀਨ। 35 and 36 as well. 35-36 ਕਿਉਂਕਿ ਜਿਹੜਾ ਆਪਣੀ ਜਾਨ ਬਚਾਉਣੀ ਚਾਹੇ ਉਹ ਉਸ ਨੂੰ ਗਵਾਏਗਾ, ਪਰ ਜਿਹੜਾ ਮੇਰੇ ਅਤੇ ਅੰਜੀਲ ਦੇ ਲਈ ਆਪਣੀ ਜਾਨ ਗਵਾਏ ਉਹ ਉਸ ਨੂੰ ਬਚਾਵੇਗਾ। ਮਨੁੱਖ ਨੂੰ ਕੀ ਲਾਭ ਜੋ ਸਾਰੇ ਜਗਤ ਨੂੰ ਕਮਾਵੇ ਅਤੇ ਆਪਣੀ ਜਾਨ ਦਾ ਨੁਕਸਾਨ ਕਰੇ। ਆਮੀਨ। ਆਮੀਨ। What will it forfeit a man if he gains the whole world but loses his soul? ਜੇ ਕੋਈ ਇਨਸਾਨ ਬੜਾ ਧਨ ਦੌਲਤ ਸਭ ਕੁਝ ਪਾ ਲਿਆ, ਦੁਨੀਆ ਦੀ ਹਰ ਸ਼ੈ ਤੇ ਜ਼ਿੰਦਗੀ ਨਹੀਂ ਬਚੀ, ਤੇ ਉਹ ਸਭ ਕੁਝ ਕਿਹਦੇ ਵਾਸਤੇ? ਉਹਨੂੰ ਕੀ ਫਾਇਦਾ ਉਸ ਇਨਸਾਨ ਨੂੰ? If you prioritize your work over God's, the assembly of God's people, the benefits you will get in the meeting of God's people, then you are not picking up your cross and following Jesus. ਤੇ ਜੇ ਅਸੀਂ ਖੁਦਾ ਦੀ ਬੰਦਗੀ ਦੀ ਮੀਟਿੰਗ ਨੂੰ ਛੱਡ ਕੇ ਤੇ ਆਪਣੀ ਡਿਊਟੀਆਂ ਪਿੱਛੇ, ਨੌਕਰੀਆਂ ਪਿੱਛੇ ਨੱਸੇ ਭੱਜੇ ਫਿਰਨੇ ਆ, ਤੇ ਫਿਰ ਅਸੀਂ ਇਸ ਵਚਨ ਦੇ ਨਹੀਂ ਆ ਅਨੁਸਾਰ ਚੱਲਣ ਦੇ ਕਿ ਯਿਸੂ ਮਸੀਹ ਆਂਦਾ ਜਿਹਨੇ ਮੇਰੇ ਪਿੱਛੇ ਤੁਰਨਾ ਆਪਣੀ ਸੂਲੀ ਚੁੱਕੇ, ਔਰ ਉਹ ਆਂਦਾ ਕਿ ਤੁਹਾਡੀਆਂ ਲੋੜਾਂ ਪੂਰੀਆਂ ਹੋਣਗੀਆਂ। I'll make a final point. If we consider the account of two sisters, ਜੇ ਅਸੀਂ ਵੇਖੀਏ ਜਿਹੜੀਆਂ ਦੋ ਭੈਣਾਂ ਨੇ ਉਹਨਾਂ ਦੀ ਗੱਲਬਾਤ ਜਿਹੜੀ ਹੈ ਵਚਨ 'ਚ ਉਸ ਨੂੰ ਪੜ੍ਹਨੇ ਆ, ਕੀ ਆਖਦੇ? they were named Mary and Martha. ਮਰੀਮ ਤੇ ਮਾਰਥਾ ਦੇ ਬਾਰੇ ਅਸੀਂ ਜਾਣਦੇ ਆ। Jesus went to visit them one day. ਯਿਸੂ ਉਹਨਾਂ ਦੇ ਘਰ ਗਿਆ ਇੱਕ ਦਿਨ। Martha, she was cooking up a meal, she was cleaning the house. ਮਾਰਥਾ ਜਿਹੜੀ ਸੀ ਉਹ ਬੜੀ ਕੰਮ 'ਚ ਰੁੱਝੀ ਹੋਈ ਸੀ, ਖਾਣੇ ਪਕਾਉਣ ਡਈ, ਸਫਾਈਆਂ ਕਰਨ ਡਈ ਸੀ। Mary, on the other hand, she sat at Jesus' ਤੇ ਉਹਦੀ feet. ਭੈਣ ਮਰੀਮ ਜਿਹੜੀ ਹੈ ਉਹ ਯਿਸੂ ਮਸੀਹ ਦੇ ਕਦਮਾਂ 'ਚ ਬੈਠੀ ਸੀ। Martha wasn't doing anything wrong. ਤੇ ਮਾਰਥਾ ਕੁਝ ਗਲਤ ਤੇ ਨਹੀਂ ਸੀ ਕਰਦੀ, She was doing a good thing. ਉਹ ਵੀ ਚੰਗਾ ਕੰਮ ਕਰਦੀ ਸੀ। But Jesus commended Mary for what she was doing. ਪਰ ਯਿਸੂ ਮਸੀਹ ਨੇ ਜੋ ਕੁਝ ਮੈਰੀ ਕਰਨ ਡਈ ਸੀ, ਯਿਸੂ ਮਸੀਹ ਨੇ ਉਸ ਕੰਮ ਨੂੰ ਪਸੰਦ ਕੀਤਾ। Jesus said that Mary is doing the better thing. ਯਿਸੂ ਮਸੀਹ ਨੇ ਆਖਿਆ ਕਿ ਮਰੀਮ ਨੇ ਬਹੁਤ ਚੰਗਾ ਹਿੱਸਾ ਜਿਹੜਾ ਹੈ ਉਹ ਚੁਣ ਲਿਆ, ਉਹ ਚੰਗਾ ਕੰਮ ਕਰਦੀ ਹੈ। The things that keep us busy, such as work, going to visit friends, socializing, these aren't bad things. ਤੇ ਲੋਕਾਂ ਨੂੰ ਮਿਲਣਾ ਮਿਲਾਣਾ, ਕੋਈ ਬਰਥਡੇ ਪਾਰਟੀ 'ਚ ਜਾਣਾ, ਇਹ ਵੀ ਕੋਈ ਭੈੜੇ ਕੰਮ ਨਹੀਂ ਗੇ। But Jesus will commend us if instead of doing those things, we will come to his feet. ਪਰ ਜੇ ਅਸੀਂ ਉਹਨਾਂ ਦੁਨੀਆ ਦੀ ਪਾਰਟੀਆਂ ਨੂੰ ਛੱਡ ਕੇ ਸੱਜਣਾ ਮਿੱਤਰਾਂ ਨੂੰ ਖੁਸ਼ ਕਰਨ ਦੀ ਬਜਾਏ ਅਸੀਂ ਜੇ ਯਿਸੂ ਮਸੀਹ ਦੀ ਬੰਦਗੀ 'ਚ ਉਹਦੇ ਚਰਨਾਂ 'ਚ ਜਾਈਏ ਤੇ ਯਿਸੂ ਮਸੀਹ ਨੂੰ ਬਹੁਤ ਪਸੰਦ ਹੋ ਜਾਂਦਾ ਹੈ। So in conclusion, I went to Zambia, we visited churches, and I saw that everyone is on fire. ਤੇ ਜੋ ਇਹਦਾ ਅੰਤ ਹੈ ਅੱਜ ਦੇ ਪੈਗਾਮ ਦਾ ਉਹ ਇਹ ਹੈ ਕਿ ਮੈਂ ਜਾ ਕੇ ਜ਼ੰਬੀਆ 'ਚ ਇਸ ਗੱਲ ਨੂੰ ਜਾਣਿਆ, ਸਿੱਖਿਆ ਕਿ ਉੱਥੇ ਮਸੀਹੀ ਲੋਕ ਜਿਹੜੇ ਨੇ ਉਹ ਯਿਸੂ ਮਸੀਹ ਦੇ ਵਿੱਚ ਬਹੁਤ ਖੁਸ਼ ਨੇ, ਉਹਦੀ ਸੇਵਾ ਕਰਨ 'ਚ, ਉਹਦੇ ਲੋਕਾਂ ਦੀ ਸੇਵਾ ਕਰਨ ਦੇ ਵਿੱਚ ਉਹ ਬਹੁਤ ਖੁਸ਼ ਨੇ। And one factor which I believe is responsible for that is the presence of midweek meetings. ਔਰ ਮੈਂ ਇਸ ਗੱਲ ਨੂੰ ਜਾਣਿਆ ਹੈ ਕਿ ਉਹਨਾਂ ਦਾ ਜਿਹੜਾ ਕਲੀਸਿਆਈ ਤੌਰ ਤੇ ਬਹੁਤ ਜ਼ਿਆਦਾ ਮਿਲਣਾ ਹੈ, ਹਫ਼ਤੇ 'ਚ 2 ਵਾਰੀ 3 ਵਾਰੀ ਮਿਲਦੇ ਨੇ ਉਹ, ਸ਼ਾਇਦ ਇਸ ਤੋਂ ਵੀ ਜ਼ਿਆਦਾ, ਤੇ ਉਸ ਦੇ ਕਰਕੇ ਉਹਨਾਂ ਦੇ ਵਿੱਚ ਇਹ ਉਤਸ਼ਾਹ ਹੈ, ਇਹ ਗਰਮਜੋਸ਼ੀ ਪਾਈ ਜਾਂਦੀ ਹੈ। And so I will encourage the people listening on Facebook, if your church has midweek meetings, go to them.
ਤੇ ਅਸੀਂ ਜਿਹੜੇ ਫੇਸਬੁੱਕ ਤੇ ਸਾਨੂੰ ਦੇਖ ਰਹੇ ਨੇ ਇਸ ਟਾਈਮ, ਅਸੀਂ ਤੁਹਾਨੂੰ ਵੀ ਆਖਨੇ ਆ ਕਿ ਜੇ ਤੁਹਾਡੀ ਕਲੀਸਿਆ ਦੇ ਵਿੱਚ ਵੀ ਹਫਤੇ ਦੇ ਵਿੱਚ ਐਤਵਾਰ ਤੋਂ ਬਿਨਾਂ ਹੋਰ ਵੀ ਮੀਟਿੰਗਸ ਹੁੰਦੀਆਂ ਨੇ ਮੰਡੇ ਤੋਂ ਲੈ ਕੇ ਫਰਾਈਡੇ ਤੱਕ, ਤੇ ਤੁਸੀਂ ਉਹਨਾਂ ਵਿੱਚ ਵੀ ਜ਼ਰੂਰ ਜਾਓ। If your church doesn't have midweek meetings, ask your pastor to run some. ਤੇ ਜੇ ਉੱਥੇ ਇਹੋ ਜਿਹੀ ਕੋਈ ਮੀਟਿੰਗ ਨਹੀਂ ਹੁੰਦੀ ਹਫਤੇ ਦੇ ਹੋਰ ਦਿਨਾਂ ਦੇ ਵਿੱਚ, ਆਪਣੇ ਪਾਸਟਰ ਨਾਲ ਤੁਸੀਂ ਗੱਲ ਕਰੀਏ ਤਾਂ ਕਿ ਉੱਥੇ ਜਿਹੜੀ ਬੁੱਧਵਾਰ, ਮੰਗਲ ਨੂੰ, ਥਰਸਡੇ ਨੂੰ, ਕਿਸੇ ਵੀ ਦਿਨ ਹੋਰ ਮੀਟਿੰਗਸ ਕੀਤੀਆਂ ਜਾਣ, ਬਾਈਬਲ ਸਟੱਡੀ ਹੋਵੇ ਤਾਂ ਕਿ ਕਲੀਸਿਆ ਦੇ ਲੋਕ ਜ਼ਿਆਦਾ ਇਕੱਠੇ ਹੋ ਸਕਣ। And so I'll just end it there. I hope everyone learned something. I hope everyone was ਮੈਂ encouraged. ਅੱਜ ਦੇ ਮੈਸੇਜ ਨੂੰ ਇੱਥੇ ਖਤਮ ਕਰਨਾ। ਮੈਂ ਉਮੀਦ ਕਰਨਾ ਹਾਂ ਕਿ ਸੁਣਨ ਵਾਲਿਆਂ ਨੇ, ਇੱਥੇ ਜਿਹੜੇ ਮੌਜੂਦ ਨੇ, ਜਿਹੜੇ ਫੇਸਬੁੱਕ ਤੇ ਸੁਣਦੇ ਨੇ, ਵੇਖਦੇ ਨੇ, ਉਹਨਾਂ ਨੇ ਜ਼ਰੂਰ ਇਹਦੇ ਵਿੱਚੋਂ ਤਾਲੀਮ ਪਾਈ ਹੈ, ਹੌਸਲਾ ਪਾਇਆ ਹੈ ਔਰ ਈਮਾਨ ਦੀ बढ़ोतरी ਪਾਈ ਹੈ। Okay, thank you. ਬਹੁਤ ਬਹੁਤ ਧੰਨਵਾਦ। ਸਭ ਨੂੰ ਸਲਾਮ। ਜੈ ਯਿਸੂ ਮਸੀਹ। शुक्र खुदा का इस कलाम के लिए तो बहुत अच्छा हमने सीखा है। तो उम्मीद है कि सुनने को बहुत इम्पोर्टेंट बात मिली थी सीखने के लिए। अभी मैं आखिरी दुआ करता हूँ। शुक्र खुदा सारे इस मीटिंग के लिए, सारे सर्विस के लिए जिसमें आपके नाम को जलाल दे सके। शुक्र खुदा आपके नाम को सारे जो जलाल मिला था, जो हम एक दूसरे को बढ़ोतरी का सबब बन सकते थे, अपने आप की जो बढ़ोतरी जो हासिल की थी दूसरों से, शुक्र इसके लिए दुआ मांगता हूं कि हम सब अपने से बने हुए रहे, कलाम को याद रखे और दुआ करते कि और भी हम मीटिंग कर सके और दफ़ा आ सके कि एक दूसरे से बढ़ते जाए दूसरे किसी की सूर तक हम पहुँचते जाएँ और आपको हम कुछ लाल मिले देने के लिए सारे बातों में। और जब हम सारे जो फellowship करेंगे एक दूसरे से मिलने के, वो भी अपने हम कुछ लाल के लिए हो और वो भी एक दूसरे को encouragement और exhortation के लिए हो, एक दूसरे को हौसला अफजाई के लिए हो। इसी नाम में मांगते हैं, आमीन। आमीन आमीन आमीन। थैंक यू। जीसस, थैंक यू। सबको सलाम। ये सबको सलाम। क्या हो गया फोन को? हाँ क्या हो? पता नहीं रिकॉर्डिंग में एंड करने की कोशिश कर रहा था लेकिन